बिस्मिल्लाहिर्रहमानिर्रहीम तमाम देखने और सुनने वाले नो अस्सलाम वालेकुम। तुसी देख रहे हो साडा यूट्यूब चैनल जट जिमीदार वीलॉग्स ना तो इन्हों सबसक्राइब भी करना, लाइक शेयर तो कमेंट भी कर देना और साड़ी कमी बेशी भी सानू दस दे रहना, गाइड कर दे रहना। तो अज मैं अपने भाइयों नाल शेयर करांगा हाइब्रिड दान, जो तुसी देख रहे हो कि असी ये हाइब्रिड दान जिहड़े आ काश्त कीते आ। और अज मेरा वीडियो बनाने का मकसद ये आ कि मैं अज अपने भाइयों नाल शेयर करा कि असी कदों काश्त कीते सी, वरायटी किहड़ी है और अज किन्ने दिन की फसल हो गई आ और अज के दिन तक असी इन्हां नूं खुराक जिहड़ी आ किहड़ी दे चुके हैं, किन्नी दे चुके हैं और उस तों बाद मैं फसल भी चैक करावांगा। ठीक है, और ये सारे हाइब्रिड ही ने और बाकी तुसी देख रहे हो कि यह जिहड़ी आ मक्की ये मार्च पहले हफ्ते से काश्त की सी और लास्ट में मैं चैक करावांगा मक्की भी थानू इन छलियाँ जड़िया ने इस टाइम कि कंडीशन च है। ठीक है, कुछ चंद गल् जड़िया ने मैं अपने भाइयों नाल शेयर करांगा। ठीक है, और हूँ आज जी ये हाइब्रिड की वरायटी थे और इनकी डेट थे ये हाइब्रिड जी वरायटी है LP18। ठीक है, और जड़ा इसका काश्त का टाइम है वो है 25/2024 और अज जून की पहली हो गई है। ये इस टाइम तकरीबन एक महीना और 6 दिन की फसल हो गई, मसा 36 दिन की फसल है और माशाल्लाह ग्रोथ भी मैं थानू चेक करवा दिना इसकी। बूटा तुसी चेक कर सकते जी, ये देखो माशाल्लाह। ठीक है, और ये देखो देख सकते माशाल्लाह माशाल्लाह ग्रोथ जिहड़ी आ इनकी ठीक है। और अज इन्हां 37 दिनों दे विच असी जिहड़ा वा इनू खुराक जिहड़ी दित्ती आ खुराक इनू असी जनाबे वाला एक बोरी यूरिया दी, एक बोरी DAP दी और एक थैली दानेदार दी असी अज तक इनू पाईए और फिलहाल तक इनू असी स्प्रे नहीं कीती ना ही होर मजीद इन खुराक असी पाई इन्ह 36 दिन के। लेकिन हूँ जड़ा वा पानी तो हर दूसरे दिन ही पा रहे क्योंकि गर्मी हैगी, ज़्यादा देर जड़ा वा नहीं कड़ता कि दिन दिन बाद पा देगा, 2 दिन बाद पा देगा। ठीक है, उस तो हट के हूँ इन्होंने अज पानी जड़ा वा चलिया इन्होंने भरा के तो फिर इन्होंने जनाब जी यूरिया की बोरी बोरी का छट्टा देना वा। ठीक है, और नाल जिहड़ी आ एक एक दानेदार वो जिहड़ी आ वो पानी है। ठीक है, बाकी माशाल्लाह इस टाइम तक इनू कोई इन्ना ज़्यादा जिहड़ा वा, लेकिन किते किते जिहड़े मैं तुहानूं दिखा दिंदा वा कि पत्ते जिहड़े ने उहनां ते माड़ा चंगा हमला है। इनू स्प्रे भी जिहड़ा इंशाल्लाह ताला एक अद्धे दिन दे जाया देख सकते तुसीं।
ਠੀਕ ਹੈ ਪੱਤਿਆਂ 'ਤੇ, ਬਾਕੀ ਦਾਣੇਦਾਰ ਪੈ ਗਈ ਨਾਲ ਇਹਨੂੰ ਸਪਰੇਅ ਮਾਰਦੇ ਨੇ, ਇਨਸ਼ਾਅੱਲਾ ਤਾਲਾ ਇਹ ਜਿਹੜੀ ਅਲਾਮਾਤ ਨੇ ਇਹਨਾਂ ਦੀ ਇਹ ਵੀ ਖਤਮ ਹੋ ਜਾਣਗੀ। ਠੀਕ ਹੈ, ਬਾਕੀ ਅਸੀਂ ਜਿਹੜੀ ਪਹਿਲੇ ਦਾਣੇਦਾਰ ਇਹਨੂੰ ਪਾਈ ਹੈ ਨਾ, ਉਹ ਅਸੀਂ ਪਹਿਲੀ ਦਾਣੇਦਾਰ ਇਹਨੂੰ ਤਕਰੀਬਨ 7ਵੇਂ 8ਵੇਂ ਦਿਨ ਪਾਤੀ ਸੀ, ਔਰ ਉਹਦਾ ਇੰਨਾ ਫਾਇਦਾ ਹੋਇਆ ਕਿ ਜਿਹੜੇ ਇਹਦਾ ਜਿਹੜਾ ਨਾ ਫਸਲ ਇਹ ਖਰਾਬ ਨਹੀਂ ਹੋਈ। ਹਾਲਾਂਕਿ ਜਿਹੜੀ ਅਸੀਂ ਐਰੀਫੈਨ ਕਾਸ਼ਤ ਕੀਤੇ ਸਨ ਉਹਨੂੰ ਅਸੀਂ ਸਾਡੀ ਜਿਹੜੀ ਆ ਦਾਣੇਦਾਰ ਉਹ ਅਸੀਂ 15 ਦਿਨ ਬਾਅਦ ਪਾਈ ਸੀ, ਉਹ ਤਕਰੀਬਨ ਲੇਟ ਹੋ ਗਈ ਸੀ ਕਿਸੇ ਵਜ੍ਹਾ ਨਾਲ ਜਿਹੜਾ ਨਾ, ਔਰ ਉਹਦੇ 'ਤੇ ਜਿਹੜਾ ਬਿਮਾਰੀ ਨੇ ਕਾਫੀ ਜ਼ਿਆਦਾ ਜਿਹੜਾ ਵਾ ਉਹ ਅਟੈਕ ਕੀਤਾ ਸੀ, ਔਰ ਉਹ ਜਿਹੜੇ ਤਾਰ ਨੇ ਉਹ ਖਰਾਬ ਵੀ ਹੋਏ। ਉਸ ਤੋਂ ਬਾਅਦ ਯਕੇ ਬਾਅਦ ਦੀਗਰੇ ਸਾਨੂੰ ਜਿਹੜਾ ਨਾ 15 ਦਿਨਾਂ ਦੇ ਵਿੱਚ ਦੁਬਾਰਾ ਰਿਵਾਈਜ਼ ਕਰਨੀ ਪਈ ਸੀ, ਮਤਲਬ ਦੁਬਾਰਾ ਫਿਰ ਸਾਨੂੰ ਦਾਣੇਦਾਰ ਪਾਉਣੀ ਪਈ ਸੀ, ਔਰ ਅੱਜ ਤੱਕ ਅਸੀਂ ਉਹਨਾਂ ਨੂੰ ਤਕਰੀਬਨ 1.5 ਮਹੀਨੇ ਤੋਂ ਉੱਪਰ ਹੋ ਗਈ ਮਿਲਾਂ ਦੀ ਫਸਲ, ਔਰ ਅਸੀਂ ਉਹਨਾਂ ਨੂੰ ਤਕਰੀਬਨ 3-3 ਦਾਣੇਦਾਰ ਪਾ ਚੁੱਕੇ ਹਾਂ। ਔਰ ਦਾਣੇਦਾਰ ਜਿਹੜੀ ਆਪਾਂ ਪਾਉਂਦੇ ਹਾਂ ਇਹਦਾ ਹੱਲ ਵੀ ਇਹੀ ਹੈ ਕਿ ਇਹਨੂੰ ਟਾਈਮਲੀ ਜਿਹੜਾ ਨਾ ਜੂੰ ਹੀ ਮਸਲ 8-9 ਦਿਨ ਹੋਣ, ਥੋੜ੍ਹਾ ਜਿਹਾ ਪੰਜਾ ਲਾ ਲੈਣ ਮਸਲ, ਪੌਦਾ ਜਿਹੜਾ ਵਾ ਉਹ ਗਰੋਥ ਕਰਨੀ ਸ਼ੁਰੂ ਕਰਦੇ ਆਪਣੇ ਜਿਹੜਾ ਜੁੜਾ ਲਾ ਲਏ ਤਾਂ ਫੌਰੀ ਜਿਹੜਾ ਵਾ ਦਾਣੇਦਾਰ ਦਾ ਛਟਾ ਕਰਾ ਦੇਣਾ ਚਾਹੀਦਾ। ਠੀਕ ਹੈ, ਉਦੋਂ ਹੀ ਅਸੀਂ ਨਾਲ ਹੀ ਜਿਹੜਾ ਵਾ ਉਹ DAP ਅਤੇ ਔਰ ਯੂਰੀਆ ਜਿਹੜੀ ਉਹ ਪਾ ਦਿੱਤੀ ਸੀ। ਠੀਕ ਹੈ, ਇਸ ਲਈ ਜੂੰ ਹੀ ਜਿਹੜਾ ਵਾ ਫਿਰ ਪੌਦਾ ਆਪਣੀ ਹੋਸ਼ ਸੰਭਾਲਦਾ ਵਾ, ਇੱਕ ਤਾਂ ਖੁਰਾਕ ਲੈਣੀ ਸ਼ੁਰੂ ਕਰ ਲੈਂਦਾ ਵਾ, ਔਰ ਉਸ ਤੋਂ ਹਟ ਕੇ ਅਗਰ ਬਿਮਾਰੀ ਦਾ ਅਟੈਕ, ਪਹਿਲੀ ਗੱਲ ਤਾਂ ਅਗਰ ਤੁਸੀਂ ਟਾਈਮਲੀ ਉਹਨੂੰ ਉਹਦੀ ਜਿਹੜੀ ਆ ਉਹ ਦਵਾਈ ਉਹਨੂੰ ਪਾ ਦਿਓਗੇ ਤਾਂ ਫਿਰ ਜਿਹੜੀ ਆ ਫਸਲ ਉਹਨੂੰ ਬਿਮਾਰੀ ਦਾ ਅਟੈਕ ਵੀ ਨਹੀਂ ਹੁੰਦਾ, ਫਿਰ ਬਾਅਦ 'ਚ ਆਪਾਂ ਨੂੰ ਪਰੇਸ਼ਾਨੀ ਵੀ ਨਹੀਂ ਬਣਦੀ। ਪਾਣੀ ਤਾਂ ਹੁੰਦੀ ਹੈ, ਅਗਰ ਆਪਾਂ 8 ਦਿਨ ਪਾ ਦੇਵਾਂਗੇ ਬਾਅਦ ਵੀ ਪਾਵਾਂਗੇ ਤਾਂ ਫਿਰ ਵੀ, ਫਿਰ ਅਗਰ 8 ਦਿਨ ਬਾਅਦ ਆਪਾਂ ਨਹੀਂ ਪਾਣੀ ਤਾਂ 15 ਦਿਨ ਬਾਅਦ ਆਪਾਂ ਨੂੰ ਪਾਣੀ ਪਾਉਣੀ ਪੈਣੀ, ਅਗਰ 15 ਦਿਨ ਬਾਅਦ ਪਾਵਾਂਗੇ ਤਾਂ ਉਹ ਫਿਰ ਬਿਮਾਰੀ ਜਿਹੜੀ ਆ ਉਹ ਅਟੈਕ ਜਦੋਂ ਕਰਦੀ ਹੈ ਤਾਂ ਫਿਰ ਆਪਾਂ ਨੂੰ ਹੁਣ ਤਾਂ ਖਰਚਾ ਜੀ ਜ਼ਿਆਦਾ ਕਰਨਾ ਪੈਂਦਾ ਵਾ। ਇਸ ਵਜ੍ਹਾ ਤੋਂ ਕੋਸ਼ਿਸ਼ ਕਰਨੀ ਹੈ ਕਿ ਟਾਈਮ ਨਾਲ ਜਿਹੜਾ ਨਾ ਉਹ ਦਾਣੇਦਾਰ ਜਿਹੜੀ ਹੈ ਉਹ ਇਹਦਾ ਛੱਟਾ ਕਰਾ ਦੇਣਾ ਚਾਹੀਦਾ ਵਾ। ਜੂੰ ਹੀ ਤੁਸੀਂ ਪਹਿਲੀ ਜਿਹੜੀ ਉਹ ਖਾਦ ਪਾਣੀ, ਖਾਦ ਤੁਸੀਂ 2-4 ਦਿਨ ਜਾਂ ਲੇਟ ਵੀ ਕਰ ਸਕਦੇ, ਲੇਕਿਨ ਦਾਣੇਦਾਰ ਜਿਹੜੀ ਨਾ ਕੋਸ਼ਿਸ਼ ਕਰਿਆ ਕਰੋ ਟਾਈਮਲੀ ਜਿਹੜਾ ਵਾ ਉਹ ਤੁਸੀਂ ਪਾ ਦਿਆ ਕਰੋ, ਉਹਦਾ ਫਾਇਦਾ ਹੁੰਦਾ ਕਿ ਜਿਹੜੀ ਫਸਲ ਉਹ ਨੁਕਸਾਨ ਨਹੀਂ ਹੁੰਦੀ। ਅਤੇ ਹੁਣ ਮੈਂ ਤੁਹਾਨੂੰ ਜਿਹੜਾ ਵਾ ਉਹ ਜਿਹੜੀ ਆਪਣੀ ਮਾਰਚ ਵਾਲੀ ਮੱਕੀ ਹੈਗੀ ਉਹ ਵੀ ਚੈੱਕ ਕਰਵਾ ਦੇਣਾ। ਸਾੜਾ ਜਿਹਾ ਇਹਨੂੰ ਵੀ ਸ਼ੁਰੂ ਹੋਇਆ ਵਾ, ਲੇਕਿਨ ਇੰਨਾ ਜ਼ਿਆਦਾ ਨਹੀਂ ਹੈਗਾ, ਬਾਕੀ ਇਹ ਕਵਰ ਨਹੀਂ ਹੁੰਦਾ। ਬਾਰਿਸ਼ ਵਗੈਰਾ ਆ ਜਾਵੇ ਤਾਂ ਉਹਦੇ ਨਾਲ ਥੋੜ੍ਹੀ ਬਿਹਤਰੀ ਆ ਜਾਂਦੀ, ਅਦਰਵਾਈਜ਼ ਜਿਹੜਾ ਵਾ ਇਹ ਮਕਾਈ ਨੂੰ ਮੁੜ ਤੋਂ ਲੱਗ ਕੇ ਜਿਹੜਾ ਵਾ ਸਿਰ ਤਾਂ ਹੀ ਸਾੜ ਦਿੰਦਾ। ਠੀਕ ਹੈ, ਆਹ ਦੇਖ ਲਓ ਹੁਣ ਕਿਸੇ ਕਿਸੇ ਜਗ੍ਹਾ 'ਤੇ ਇਹਦਾ ਹਮਲਾ ਹੈ, ਹਾਲਾਂਕਿ ਪਾਣੀ ਦੀ ਕੰਡੀਸ਼ਨ ਤੁਸੀਂ ਦੇਖ ਲਓ ਕਿ ਵਿੱਚ ਖੜਾ ਹੋਇਆ ਪਾਣੀ, ਉਸ ਦੇ ਬਾਵਜੂਦ ਵੀ ਜਿਹੜਾ ਵਾ ਇਸ ਤਰ੍ਹਾਂ ਜਿਹੜਾ ਸਾੜਾ ਪੈਂਦਾ। ਬਾਕੀ ਹੁਣ ਮੈਂ ਤੁਹਾਨੂੰ ਛੱਲੀ ਚੈੱਕ ਕਰਵਾ ਦੇਣਾ ਆਪਣਾ ਦੂਸਰਾ। ਮਾਰਚ ਦੇ ਪਹਿਲੇ ਹਫ਼ਤੇ 'ਚ ਆਪਾਂ ਕਾਸ਼ਤ ਕੀਤੀ ਸੀ, ਟੁੱਟੀ ਗਈ, ਚਲੋ ਚੱਲ ਕੇ ਭੁੰਨ ਕੇ ਖਾ ਲਾਂਗੇ। ਲਓ ਜੀ ਤੁਸੀਂ ਦੇਖ ਸਕਦੇ ਹੋ ਮਾਸ਼ਾਅੱਲਾ, ਔਰ ਇਸ ਟਾਈਮ ਇਹ ਦੁੱਧੀ ਹੈ, ਦੁੱਧ ਦੇ ਤੋਂ ਹੁਣ ਜਿਹੜੀ ਆ ਨਾ ਲੰਘਦੀ ਜਾ ਰਹੀ ਹੈ, ਲੇਕਿਨ ਦੁੱਧਾ ਹੈ ਵਿੱਚ। ਠੀਕ ਹੈ, ਔਰ ਮਾਸ਼ਾਅੱਲਾ ਬੜੀ ਅੱਛੀ ਜਿਹੜੀ ਆ ਚੱਲੀ ਤੁਹਾਡੇ ਸਾਹਮਣੇ, ਔਰ ਸਿਰ ਤੱਕ ਜਿਹੜੇ ਨੇ ਦਾਣੇ ਨੇ, ਬਾਕੀ ਅੱਲਾਹ ਤਾਲਾ ਇਹਦੇ ਤੋਂ ਮਹਿਫੂਜ਼ ਰੱਖੇ।
ਠੀਕ ਹੈ, ਇਹ ਬਹੁਤ ਨੁਕਸਾਨ ਹੋਣ ਜੀ ਇਸ ਕੰਡੀਸ਼ਨ 'ਚ, ਦੁੱਧ ਜੀ ਹੈ ਨਾ, ਇਹ ਅਗਰ ਇਹਨੂੰ ਇਹ ਵੱਧ ਗਈ ਤਾਂ ਇਹ 2-4 ਦਿਨਾਂ ਦੇ ਵਿੱਚ ਲਾਟ ਫਿਰ ਜਾਂਦੀ ਹੈ ਔਰ ਇਹ ਕਿੱਲਿਆਂ ਦੇ ਕਿੱਲੇ ਜਿਹੜੇ ਆ ਨੁਕਸਾਨ ਕਰ ਦਿੰਦੀ ਹੈ। ਬਾਕੀ ਇਨਸ਼ਾਅੱਲਾ ਤਾਲਾ ਹੋਣਾ ਚਾਹੀਦਾ ਗੇਤਰੀਆਂ ਨੇ ਸਾਡੀ ਜਨਵਰੀ ਕਾਸ਼ ਜਿਹੜੀ ਉਹ ਤਾਂ ਅਸੀਂ ਦੂਸਰੀ ਮਸ਼ੀਨ ਤੋਂ ਜਿਹੜੀ ਉਹ ਮਸ਼ੀਨ ਕੋ ਸਾਨੂੰ ਡੰਗ ਝੱਲ ਗਈ ਸੀ ਉਹ 20 ਏਕੜ ਜਿਹੜੇ ਉਹਦੇ ਨਾਲ ਵੱਢ ਲਏ, ਠੀਕ ਹੈ, ਔਰ ਉਸ ਤੋਂ ਬਾਅਦ ਲੇਬਰਾਂ ਵੀ ਲੱਗੀਆਂ ਨੇ। ਹੁਣ ਅੱਜ ਜਿਹੜਾ ਵਾ ਅੱਜ ਫਰਵਰੀ ਕਾਸ਼ ਜਿਹੜੀ ਸੀ ਉਹਨੂੰ ਵੀ ਜਿਹੜੀ ਉਹ ਲੇਬਰ ਲਾ ਦਿੱਤੀ, ਠੀਕ ਹੈ। ਅਤੇ ਐਸੇ ਜੂਨ ਦੇ ਵਿੱਚ ਵਿੱਚ ਜਿਹੜੇ ਮਾਰਚ ਮੁਰਚ ਵਾਲੀ ਜਿਹੜੀ ਸਾਰੀਆਂ ਨੇ ਮਸਲ ਜਿੰਨੀਆਂ ਵੀ ਲੇਟ ਪਛੇਤ ਹੈਗੀਆਂ ਅਗੇਤਰੀਆਂ ਤਾਂ ਮਾਸ਼ਾਅੱਲਾ ਪੱਕ ਗਈਆਂ ਨੇ, ਅਤੇ ਬਾਕੀ ਜਿਹੜੀ ਆ ਉਹ ਪਛੇਤਰੀਆਂ ਨੇ ਉਹ ਵੀ ਐਸੇ ਮਹੀਨੇ ਦੇ ਵਿੱਚ ਜੂਨ ਦੇ ਵਿੱਚ ਵਿੱਚ ਜਿਹੜੀਆਂ ਨੇ ਉਹ ਪੱਕ ਜਾਣਗੀਆਂ, ਔਰ ਇਹ ਵੀ ਜਿਹੜੀ ਇਨਸ਼ਾਅੱਲਾ ਤਾਲਾ 15 ਦਿਨ ਤੱਕ ਇਹ ਵੀ ਪੱਕ ਜਾਏਗੀ। ਔਰ ਸਾਡੀ ਕੋਸ਼ਿਸ਼ ਹੈ ਕਿ ਜਲਦੀ ਤੋਂ ਜਲਦੀ ਹੁਣ ਜਿਹੜਾ ਨਾ ਅਸੀਂ ਇਹਨਾਂ ਦੀ ਕਟਾਈ ਛਟਾਈ ਕਰਕੇ, ਇਹ ਤਾਂ ਲੇਟ ਹੈ ਨਾ, ਬਾਕੀ ਜਿਹੜੀ ਹੁਣ ਸਾਡੀ ਜਨਵਰੀ ਵਾਲੀ ਜਿਹੜੀ ਅਸੀਂ ਵੱਢੀ ਹੁਣ 2-4 ਦਿਨ ਤੱਕ ਅਸੀਂ ਉਹਨਾਂ ਨੂੰ ਡਿਸਕਾਂ ਮਾਰ ਕੇ, ਅਤੇ ਉੱਥੇ ਜਿਹੜਾ ਸਾਡੀ ਹੁਣ ਪਨੀਰੀ ਤਕਰੀਬਨ ਅੱਲਾ ਖੈਰ ਕਰੇ 5-4 ਦਿਨ ਦੇ ਵਿੱਚ ਤਿਆਰ ਹੈਗੀ, ਉੱਥੇ ਵੀ ਅਸੀਂ ਧਾਨ ਲਾਵਾਂਗੇ, ਇੱਥੇ ਵੀ ਅਸੀਂ ਧਾਨ ਹੀ ਲਾਉਣਾ, ਠੀਕ ਹੈ। ਬਾਕੀ ਇਨਸ਼ਾਅੱਲਾ ਤਾਲਾ ਅਗਰ ਕੋਈ ਕਮੀ ਪੇਸ਼ੀ ਹੋਵੇ ਤਾਂ ਬਿਲਕੁਲ ਮੇਰੇ ਭਾਈ ਮੈਨੂੰ ਗਾਈਡ ਕਰੇ ਜੀ, ਬਾਕੀ ਦੁਆਵਾਂ ਮੈਂ ਯਾਦ ਰੱਖੀ ਜਾ ਰੱਖੀਏਗਾ, ਆਪਣਾ ਖਿਆਲ ਰੱਖੀਏਗਾ, ਵਸਲਾਮ।